ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਸਾਰੇ ਜਿੰਨੇ ਵੀ ਪੰਜਾਬ ਦੇ ਵੀਰ, ਜਿਹੜੇ ਪੰਜਾਬ ਦੇ ਵੀਰ ਭੈਣਾਂ, ਬਜ਼ੁਰਗ, ਸਾਰੇ ਦੇ ਸਾਰੇ ਗੁਰਸਿੱਖ ਸੰਗਤਾਂ, ਪੰਜਾਬ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਪੰਜਾਬ ਦੇ ਮੂਲ ਨਾਲ ਸੰਬੰਧਿਤ ਆ, ਜਿਹੜੇ ਆਪਣੇ ਵਿਦੇਸ਼ਾਂ 'ਚ ਰਹਿੰਦੇ ਆ, ਉਹਨਾਂ ਦੇ ਵਾਸਤੇ ਇਹ ਵੀਡੀਓ ਆ। ਜਿਹੜੇ ਵਿਦੇਸ਼ਾਂ 'ਚ ਬੈਠੇ ਹੋਏ ਨੇ ਔਰ ਪੰਜਾਬ ਦਾ ਦਰਦ ਰੱਖਦੇ ਨੇ, ਪਿਛਲੀ ਵੀਡੀਓ ਦੀ ਜਿਹੜੀ ਲਾਸਟ ਵਾਲੀ ਗੱਲ ਸੀ ਉਹਦੇ ਵਿੱਚ ਇੱਥੇ ਆਪਾਂ ਸਮਾਪਤੀ ਕੀਤੀ ਸੀ ਕਿ ਜਿਹੜਾ ਬਾਹਰ ਬੈਠਾ ਨੌਜਵਾਨ ਤਬਕਾ ਆ ਉਹ ਪੰਜਾਬ ਵਾਸਤੇ ਕੀ ਕੁਛ ਕਰ ਸਕਦਾ, ਵੀ ਸਾਨੂੰ ਪੰਜਾਬ ਦੇ ਹਾਲਾਤਾਂ ਨੂੰ ਬਦਲਣ ਵਾਸਤੇ ਅਸੀਂ ਕੀ ਕਰ ਸਕਦੇ ਹਾਂ, ਅਤੇ ਉਹਦੇ ਉੱਤੇ ਜਿਹੜੀਆਂ ਕੁਛ ਇੱਕ ਚੀਜ਼ਾਂ ਡਿਸਕਸ ਕਰਨ ਜਾ ਰਹੇ ਹਾਂ ਤੁਹਾਡੇ ਨਾਲ। ਸਿਰਫ ਚਿੰਤਾ ਕਰਨ ਨਾਲ ਗੱਲ ਨਹੀਂ ਮੁੱਕ ਜਾਂਦੀ, ਸਿਰਫ ਦੁਖੀ ਹੋਣ ਨਾਲ ਮਸਲੇ ਹੱਲ ਨਹੀਂ ਹੋ ਜਾਂਦੇ। ਜਿੰਨੀਆਂ ਮੁਸ਼ਕਲਾਂ ਅਸੀਂ ਦੇਖਦੇ ਪਏ ਹਾਂ, ਵੀ ਜਿਹੜੇ ਪੰਜਾਬ ਦੇ ਕਿਸਾਨ ਬਜ਼ੁਰਗ ਆ ਉਹ ਫਾਹਾ ਲੈ ਕੇ ਮਰ ਰਹੇ ਨੇ, ਨੌਜਵਾਨ ਆ ਨਸ਼ੇ 'ਚ ਨੇ, ਅਤੇ ਉਸ ਚੀਜ਼ ਨੂੰ ਇਹ ਠੀਕ ਹੈ ਕਿ ਮੁਸ਼ਕਲਾਂ ਆਉਂਦੀਆਂ ਨੇ, ਪਰ ਹਰ ਮੁਸ਼ਕਲ ਦਾ ਕੋਈ ਨਾ ਕੋਈ ਹੱਲ ਹੁੰਦਾ ਆ। ਉਸ ਹੱਲ ਨੂੰ ਕੱਢਣ ਵਾਸਤੇ ਫਿਰ ਟਾਈਮ ਵੀ ਲੱਗਦਾ ਆ, ਪਲੈਨਿੰਗ ਲੱਗਦੀ ਆ, ਇਹ ਸਾਰੀਆਂ ਚੀਜ਼ਾਂ ਕਰਨੀਆਂ ਪੈਂਦੀਆਂ। ਸੋ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ, ਸਿਰਫ ਸ਼ੋਰਟ ਦੇ ਵਿੱਚ ਗੱਲਾਂ ਆ, ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਪੰਜਾਬੀ, ਠੇਠ ਪੰਜਾਬੀ 'ਚ ਮੈਂ ਕੋਸ਼ਿਸ਼ ਕਰਾਂਗਾ ਗੱਲ ਕਰਨ ਦੀ, ਤਾਂ ਕਿ ਉਹ ਜਿਹੜੇ ਵੀਰ ਜਿਹੜੇ ਪੰਜਾਬ ਤੋਂ ਆਏ ਹੋਏ ਨੇ ਉਹਨਾਂ ਤੱਕ, ਸਾਰਿਆਂ ਤੱਕ ਇਹ ਮੈਸੇਜ ਪਹੁੰਚ ਸਕੇ। ਐਂਡ ਦੋਜ਼ ਹੂ ਡੋਂਟ ਅੰਡਰਸਟੈਂਡ ਪੰਜਾਬੀ, ਦਿਸ ਵੀਡੀਓ ਵੀ ਆਰ ਕਾਲਿੰਗ ਹੀਅਰ ਦੈਟ ਵਟ ਸ਼ੁਡ ਵੀ ਡੂ ਇਨ ਪੰਜਾਬ ਟੂ ਚੇਂਜ ਦ ਸਰਕਮਸਟਾਂਸਿਸ ਦ ਪ੍ਰੋਬਲਮ ਦੈਟ ਵੀ ਆਰ ਫੇਸਿੰਗ ਇਨ ਪੰਜਾਬ। ਸੋ ਉਸ ਮੁੱਦੇ ਉੱਤੇ ਅਸੀਂ ਗੱਲ ਕਰਾਂ, ਵੀ ਆਰ ਗੋਇੰਗ ਟੂ ਡਿਸਕਸ ਔਨ ਦੈਟ ਟੋਪਿਕ, ਬਟ ਦਿਸ ਵੀਡੀਓ ਆਈ ਐਮ ਰਿਕਾਰਡਿੰਗ ਇਨ ਪੰਜਾਬੀ, ਸੋ ਸੋਰੀ ਫਾਰ ਦੋਜ਼ ਹੂ ਡੋਂਟ ਅੰਡਰਸਟੈਂਡ ਪੰਜਾਬੀ। ਕੋਈ ਗੱਲ ਨਹੀਂ, ਆਪਾਂ ਫਿਰ ਅੱਗੇ ਹੋਰ ਕਰਦੇ ਰਹਾਂਗੇ ਅੰਗਰੇਜ਼ੀ ਪੰਜਾਬੀ 'ਚ। ਮਕਸਦ ਇਹ ਆ ਕਿ ਸਾਡਾ ਮੈਸੇਜ ਆਉਣਾ ਚਾਹੀਦਾ ਆ, ਭਾਸ਼ਾ ਸਾਡੀ ਪੰਜਾਬੀ ਪਿਆਰੀ ਆ, ਉਹ ਸਾਨੂੰ ਪਤਾ ਆ ਸਾਰਿਆਂ ਨੂੰ। ਪਹਿਲੀ ਚੀਜ਼ ਜਿਹੜੀ ਆ, ਦੋ ਚੀਜ਼ਾਂ ਆ ਜਿਹੜੀਆਂ ਇਗਨੋਰ ਕਰਨੀਆਂ ਨੇ, ਬਾਕੀ ਚੀਜ਼ਾਂ ਆ ਜਿਹੜੀਆਂ ਅਸੀਂ ਕਰਨੀਆਂ ਨੇ। ਇੱਕ ਚੀਜ਼ ਇਗਨੋਰ ਇਹ ਕਰਨੀ ਆ, ਜਿਹੜੀ ਚੀਜ਼ ਛੱਡਣੀ ਹੈ ਪਹਿਲਾਂ ਮੈਂ ਇਹ ਦੱਸਦਿਆਂ ਛੱਡਣਾ ਕੀ ਹੈ। ਸਭ ਤੋਂ ਪਹਿਲਾਂ ਚੀਜ਼ ਜਿਹੜੀ ਛੱਡਣੀ ਹੈ ਭਾਈ, ਉਹ ਛੱਡਣੀ ਹੈ ਆਪਸੀ ਕਲੇਸ਼। ਸਭ ਤੋਂ ਖਤਰਨਾਕ ਜਿਹੜੀ ਚੀਜ਼ ਹੈ ਉਹ ਹੈ ਆਪਸੀ ਕਲੇਸ਼। ਸਾਡੇ ਘਰ ਨੂੰ, ਸਾਡੇ ਪੰਜਾਬ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਸਾਏ ਉਸ ਧਰਤੀ ਨੂੰ, ਉੱਥੇ ਲੱਗੀ ਅੱਗ। ਦੁਨੀਆ 'ਤੇ ਚਲੋ ਸਾਰੇ ਬੰਨੇ ਦੁਖੀ, ਪਰ ਉਹ ਸਾਡਾ ਸਿੱਖੀ ਦਾ ਮੋਢ ਆ, ਆਪਾਂ ਤਾਂ ਕਰਕੇ ਉੱਥੋਂ ਦੀ ਗੱਲ ਕਰਨ ਲੱਗੇ। ਅਸੀਂ ਉਸ ਅੱਗ ਨੂੰ ਬੁਝਾਉਣ ਦੀ ਬਜਾਏ ਅਸੀਂ ਆਪਸ 'ਚ ਅੱਗਾਂ ਲਾ ਕੇ ਬੈਠੇ ਹਾਂ। ਕੋਈ ਆਪਣੇ 'ਚੋਂ ਕਿਸੇ ਸੰਸਥਾ ਨਾਲ ਸੰਬੰਧ ਰੱਖਦਾ ਆ, ਕੋਈ ਕਹਿੰਦਾ ਜੇ ਮੈਂ ਇਸ ਸੰਸਥਾ ਨਾਲ ਸੰਬੰਧ ਰੱਖਦਾ, ਮੈਂ ਇੱਥੋਂ ਪੜ੍ਹਿਆ ਹਾਂ, ਮੇਰਾ ਇਹਨਾਂ ਸਿੰਘਾਂ ਨਾਲ ਸੰਬੰਧ ਆ, ਅਸੀਂ ਸੁੱਖ ਨਾਲ ਅੰਮ੍ਰਿਤ ਵੀ ਵੰਡ ਕੇ ਬੈਠੇ ਹਾਂ। ਪਹਿਲਾਂ ਤਾਂ ਅਸੀਂ ਧੜੇਬੰਦੀਆਂ 'ਚ ਪੈ ਗਏ ਹਾਂ, ਆਪਸੀ ਲੜਾਈਆਂ 'ਚ ਪੈ ਗਏ ਹਾਂ, ਪੱਗਾਂ ਦੇ ਰੰਗਾਂ ਉੱਤੇ ਵੀ ਰੌਲੇ ਪੈ ਗਏ ਨੇ, ਕਿਹੜਾ ਰੰਗ ਪੱਗ ਜਾਂ ਚੀਜ਼ਾਂ, ਹਰ ਇੱਕ ਚੀਜ਼ ਦੇ ਉੱਤੇ ਰੌਲਾ ਪੈ ਚੁੱਕਾ ਆ, ਮਰਿਆਦਾ ਦੇ ਸਿਰ 'ਤੇ ਰੌਲਾ ਪੈ ਗਿਆ। ਅਤੇ ਜਿਹੜੇ ਪ੍ਰਚਾਰਕ ਨੇ, ਦੋ ਧੜਿਆਂ ਦੀ ਲੜਾਈ ਹਮੇਸ਼ਾ ਚੱਲਦੀ ਰਹਿੰਦੀ ਆ, ਉਹਨਾਂ ਨੂੰ ਤੁਸੀਂ ਇੱਕ ਪਾਸੇ ਕਰਦੇ ਹੋ, ਉਹ ਪੰਥ ਨਹੀਂ ਨੇ। ਦੋ ਸੰਸਥਾਵਾਂ ਅਗਰ ਆਪਸ 'ਚ ਲੜ ਰਹੀਆਂ ਨੇ ਤਾਂ ਉਹ ਪੰਥ ਨਹੀਂ ਹੈ, ਖਾਲਸਾ ਪੰਥ। ਅਸੀਂ ਖਾਲਸਾ ਪੰਥ ਨਾਲ ਸੰਬੰਧ ਰੱਖਦੇ ਹਾਂ। ਸਾਨੂੰ ਪਹਿਲੀ ਚੀਜ਼ ਆਪਸੀ ਕਲੇਸ਼ ਤੋਂ ਬਚਣਾ। ਜੇ ਕਲੇਸ਼ 'ਚ ਪੈ ਕੇ ਫਿਰ ਅੱਗੇ ਕੁਛ ਨਹੀਂ ਕਰ ਸਕਦੇ, ਸਾਡਾ ਦਿਮਾਗ ਸਾਰਾ ਉੱਥੇ ਬਿਜ਼ੀ ਹੋ ਜਾਣਾ। ਮਹਾਰਾਜ ਕਹਿੰਦੇ ਜਬ ਧਾਰੈ ਕੋ ਬੈਰੀ ਮੀਤ ਤਬਲਾ ਗਨੇਸ਼ਚਲ, ਨਾ ਹੀ ਜੀਤ। ਜੇ ਵਿਰੋਧ ਮਨ ਵਿੱਚ ਫਸ ਗਿਆ ਤਾਂ ਆਪਾਂ ਸਾਰੀ એનર્ਜੀ ਇੱਥੇ ਵੇਸਟ ਕਰ ਦੇਣੀ। ਸਾਨੂੰ ਇਹ ਨਹੀਂ ਯਾਦ ਰਹਿਣਾ ਅਸੀਂ ਹੋਰ ਵੀ ਕੰਮ ਕਰਨੇ। ਪੰਜਾਬ ਦੀਆਂ ਚੀਜ਼ਾਂ ਨੂੰ ਬਦਲਣ ਵਾਸਤੇ ਸਭ ਤੋਂ ਪਹਿਲਾਂ ਉਦਾਹਰਣਾਂ ਇਤਿਹਾਸ ਦੇ ਵਿੱਚੋਂ, ਨਾਲ ਦੇ ਨਾਲ ਹੀ ਸਾਡੀ ਆਪਣੀ ਜ਼ਿੰਦਗੀ ਨੂੰ ਅਸੀਂ ਸਵਾਰਨ ਵਾਸਤੇ ਅਸੀਂ ਆਪਣੇ ਆਪ ਨੂੰ ਸਵਾਰਨਾ। ਪਹਿਲੀ ਚੀਜ਼ ਜਿਹੜੀ ਆ, ਜਿਹੜੀ ਮੈਨੂੰ ਬਹੁਤ ਜ਼ਿਆਦਾ ਅੱਜ ਅਸੀਂ ਮਿਸ ਕਰਦੇ ਹਾਂ, ਜਿਹੜੀ ਚੀਜ਼ ਨਹੀਂ ਆ ਸਾਡੇ ਕੋਲ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੇਲੇ ਗੁਰਦੁਆਰਿਆਂ ਦੇ ਅੰਦਰ ਰੈਸਲਿੰਗ ਹੁੰਦੀਆਂ ਸੀ, ਜਿਹਨੂੰ ਕੁਸ਼ਤੀਆਂ ਕਹਿੰਦੇ ਨੇ, ਛਿੰਝ ਪੈਂਦੀ ਸੀ। ਛਿੰਝ ਲਫ਼ਜ਼ ਗੁਰੂ ਗ੍ਰੰਥ ਸਾਹਿਬ 'ਚ ਵੀ ਆਇਆ, ਠੀਕ ਹੈ ਜੀ। ਛਿੰਝ ਪੈਂਦੀ ਸੀ, ਰੈਸਲਿੰਗ ਹੁੰਦੀਆਂ ਸੀ, ਸਿਰਫ ਲੰਗਰ ਹੀ ਨਹੀਂ ਸੀ ਦੇਸੀ ਘਿਓ ਦੇ ਛਕੇ ਜਾਂਦੇ, ਰੈਸਲਿੰਗ ਹੁੰਦੀਆਂ ਸੀ, ਛਿੰਝ ਪੈਂਦੀ ਸੀ। ਉਹ ਸਾਰੀਆਂ ਚੀਜ਼ਾਂ ਜਿਹਨੂੰ ਅਸੀਂ ਅੱਜ ਜਿੰਮ ਕਹਿ ਦਿੰਦੇ ਹਾਂ, ਉਹਨੂੰ ਜ਼ੋਰ ਕਰਨਾ ਕਹਿੰਦੇ ਸੀ, ਉਹ ਚੀਜ਼ਾਂ ਸਾਡੇ ਗੁਰਦੁਆਰਿਆਂ ਦੇ ਅੰਦਰ ਅੱਜ, ਮੈਂ ਕਿਤੇ ਜਿੰਮ ਨਹੀਂ ਵੇਖਿਆ ਕਿਸੇ ਗੁਰਦੁਆਰਾ ਸਾਹਿਬ ਦੇ ਅੰਦਰ। ਸ਼ਾਇਦ ਤੁਸੀਂ ਅਗਰ, ਜਾਂ ਮਤਲਬ ਗੁਰਦੁਆਰਾ ਸਾਹਿਬ ਵੱਲੋਂ ਬਣਵਾਇਆ ਗਿਆ ਹੋਵੇ, ਜਾਂ ਕਿਸੇ ਪਿੰਡ ਵਿੱਚ, ਬੜੇ ਥੋੜ੍ਹੇ ਨੇ ਵੀ ਕਿਸੇ ਪਿੰਡ ਦੇ ਵਿੱਚ ਕਿਸੇ ਨੇ ਕਿਤੇ ਆਪਣੇ ਵੱਲੋਂ ਕਰ ਦਿੱਤਾ, ਇੱਦਾਂ ਨਹੀਂ ਆ। ਇਹ ਚੀਜ਼ਾਂ ਸਾਡੇ ਵਿੱਚੋਂ ਨਿਕਲ ਗਈਆਂ ਨੇ। ਇਹ ਕਿਉਂ ਜ਼ਰੂਰੀ ਨੇ? ਅੱਜ ਤੁਸੀਂ ਨਸ਼ਿਆਂ ਨੂੰ ਰੋਕਣ ਵਾਸਤੇ, ਅੱਜ ਨੌਜਵਾਨ ਸੜਕਾਂ ਦੇ ਨਿਕਲੇ ਨੇ, ਨਸ਼ਾ ਵੇਚਣ ਵਾਲਿਆਂ ਨੂੰ, ਚਿੱਟਾ ਵੇਚਣ ਵਾਲਿਆਂ ਨੂੰ, ਸੋਟਿਆਂ ਨਾਲ ਕੁੱਟਦੇ ਪਿਣੇ ਸੜਕਾਂ ਦੇ ਉੱਤੇ। ਇਹ ਸੋਟਿਆਂ ਨਾਲ ਤਾਂ ਨਹੀਂ ਬੰਦਾ ਕਾਬੂ ਆਇਆ, ਸਿਰਫ ਸੋਟੇ ਨਾਲ, ਸੋਟਾ ਉਦੋਂ ਚੱਕਿਆ ਜਾਂਦਾ ਜਦੋਂ ਅਖੀਰ ਹੈ। ਪਰ ਤੁਸੀਂ ਅਗਲਿਆਂ ਨੂੰ ਕੀ ਕਰੋਗੇ? ਜਿਹੜਾ ਬੱਚਾ ਹੁਣ 12 ਸਾਲ ਦਾ ਆ, ਉਹਨੂੰ ਕੀ ਕਰਨਾ ਚਾਹੀਦਾ ਆ? ਉਹਦਾ ਮਨ, ਉਹਦਾ ਤਨ, ਦੋਨੋਂ ਚੀਜ਼ਾਂ ਬਿਜ਼ੀ ਕਰਨੀਆਂ ਨੇ। ਪਹਿਲੀ ਗੱਲ ਹੈ ਸਰੀਰ। ਗੁਰਦੁਆਰਿਆਂ ਦੇ ਗੁਰਦੁਆਰਾ ਸਾਹਿਬ ਵੱਲੋਂ ਜੋ ਹੈ ਉਹ ਖੇਡਾਂ ਕਰਾਈਆਂ ਜਾਣ, ਜਿੱਦਾਂ ਹੋਲਾ ਮਹੱਲਾ ਆ, ਉਹ ਸਰੀਰ ਨਾਲ ਸੰਬੰਧ ਆ। ਹੋਲਾ ਮਹੱਲਾ ਇਹਦਾ ਮਤਲਬ ਆ ਨਕਲੀ ਲੜਾਈਆਂ, ਮੌਕ ਬੈਟਲਸ,
ਉਹਦੇ ਵਿੱਚ ਸ਼ਸਤਰਾਂ ਦੇ ਜ਼ੋਰ ਵਿਖਾਣੇ, ਉਹ ਚੀਜ਼ਾਂ ਅਸੀਂ ਹੋਰ ਚੀਜ਼ਾਂ ਵੀ ਕਰਾ ਸਕਦੇ ਹਾਂ। ਹੁਣ ਇੱਥੇ ਇਹ ਜਿਹੜਾ ਗੁਰਦੁਆਰਾ ਸਾਹਿਬ ਜਿੱਥੇ ਮੈਂ ਹੁਣ ਖੜ੍ਹਾ ਹਾਂ ਇਸ ਵੇਲੇ ਨਿਊਜ਼ੀਲੈਂਡ ਦਾ ਹੇਸਟਿੰਗਸ ਦੇ ਵਿੱਚ ਗੁਰਦੁਆਰਾ ਸਾਹਿਬ ਆ, ਨਿਊਜ਼ੀਲੈਂਡ ਸਿੱਖ ਸੁਸਾਇਟੀ ਹੇਸਟਿੰਗਸ। ਔਰ ਇੱਥੋਂ ਦੇ ਸੰਗਤ ਦੀ ਖਾਸੀਅਤ ਆ, ਇੱਥੋਂ ਦੇ ਜਿਹੜੇ ਵੀਰ ਨੇ ਪ੍ਰਬੰਧ ਕਰਦੇ ਨੇ ਤਾਂ ਹੋਰ ਸੰਗਤ ਹੈ ਇਹਨਾਂ ਸਾਰਿਆਂ ਦਾ, ਇਹਨਾਂ ਨੂੰ ਬੇਨਤੀ ਕੀਤੀ ਭਾਈ ਆਪਾਂ ਬੱਚਿਆਂ ਨੂੰ ਕਲਾਸ ਲਗਾਉਣ ਦੇ ਨਾਲ ਨਾਲ ਇੰਗਲਿਸ਼ ਪੰਜਾਬੀ ਜਿੱਦਾਂ ਅਸੀਂ ਉਹਨਾਂ ਨੂੰ ਪੜ੍ਹਾਉਂਦੇ ਹਾਂ ਗੁਰਮੁਖੀ ਜਾਂ ਉਹਨਾਂ ਨੂੰ ਇਤਿਹਾਸ ਪੜ੍ਹਾਉਂਦੇ ਹਾਂ, ਇਹਨਾਂ ਨੂੰ ਪਾਰਕ ਲੈ ਕੇ ਜਾਇਆ ਕਰੀਏ ਵੀ ਚਲੋ ਇਹਨਾਂ ਨੂੰ ਇਕੱਠਿਆਂ ਫਿਰ ਮੋਬਾਈਲਾਂ ਦੇ ਵਿੱਚੋਂ ਥੋੜ੍ਹਾ ਬਾਹਰ ਆਉਣ, ਇੰਟਰਨੈਟ 'ਚੋਂ ਬਾਹਰ ਆਉਣ, ਇਹ ਆਪਸ 'ਚ ਗੱਲ ਕਰਨ, ਖੇਡਣ, ਇਕੱਠੇ ਖੇਡਣ, ਇਹਨਾਂ ਦੀ ਆਪਸ ਦੇ ਵਿੱਚ ਪਿਆਰ ਬਣੇ। ਫਿਰ ਉਹ 25-30 ਨਿਆਣੇ ਇਕੱਠੇ ਹੋ ਜਾਂਦੇ, ਫਿਰ ਉਹਨਾਂ ਨੂੰ ਪਾਰਕ ਲਿਜਾਇਆ ਜਾਂਦਾ। ਹਰ ਗੁਰਦੁਆਰਾ ਸਾਹਿਬ ਦੇ ਲਾਗੇ ਪਾਰਕ ਹੋਣੀ ਜ਼ਰੂਰੀ ਹੈ। ਪਹਿਲੀ ਚੀਜ਼ ਜਿਹੜੇ ਬਾਹਰ ਬੈਠੇ ਨੌਜਵਾਨ ਤੁਸੀਂ ਕਰ ਸਕਦੇ ਹੋ, ਪਹਿਲੀ ਚੀਜ਼ ਤੁਹਾਡੇ ਪਿੰਡ 'ਚ ਜਿੰਮ ਹੈ ਫ੍ਰੀ, ਤੁਹਾਡੇ ਪਿੰਡ ਦਾ ਜਿਹੜਾ ਬੱਚਾ 12 ਸਾਲ ਦਾ ਆ, ਜਿਹੜਾ ਬੱਚਾ 8 ਸਾਲ ਦਾ ਆ, 9 ਸਾਲ ਦਾ ਆ, 7 ਸਾਲ ਦਾ ਆ, ਉਹਦੇ ਖੇਡਣ ਵਾਸਤੇ ਥਾਂ ਹੈਗੀ ਹੈ ਜਾਂ ਉਹਨਾਂ ਦੇ ਹੱਥਾਂ 'ਚ ਮੋਬਾਈਲ ਫੋਨ ਹੈ, ਇਹ ਤੁਸੀਂ ਸੋਚੋ। ਹਾਲਾਤ ਬਦਲਦੇ ਨੇ ਅੱਗੋਂ, ਹੁਣ ਪਲੈਨਿੰਗ ਸ਼ੁਰੂ, ਹੁਣ ਬੂਟੇ ਲਾਵਾਂਗੇ 10 ਸਾਲਾਂ ਨੂੰ ਜਾ ਕੇ ਫਲਦੇ ਆ, ਸਾਨੂੰ ਪਤਾ ਆ। ਅੱਜ ਬੂਟਾ ਲਾਵਾਂਗੇ ਉਹਨੇ 4 ਸਾਲਾਂ ਨੂੰ ਜਾ ਕੇ ਫਲ ਦੇਣਾ। ਪਹਿਲੀ ਚੀਜ਼ ਤੁਸੀਂ ਸਰਚ ਕਰੋ ਜੀ ਤੁਹਾਡੇ ਪਿੰਡ ਦੇ ਵਿੱਚ ਸ਼ਰਾਬ ਦੇ ਠੇਕੇ ਕਿੰਨੇ ਆ ਅਤੇ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਕਿੰਨੀਆਂ ਨੇ, ਖੇਡਣ ਵਾਸਤੇ ਹੈਗੀਆਂ, ਜਿੰਮ ਹੈਗੇ ਨੇ, ਜੇ ਨਹੀਂ ਹੈਗੇ ਪੈਸਾ ਉੱਧਰ ਲਾਉਣਾ ਸ਼ੁਰੂ ਕਰੋ। ਤੁਹਾਡੇ ਪਿੰਡਾਂ ਵਿੱਚ ਜਿੰਮ ਹੋਵੇ, ਤੁਹਾਡੇ ਪਿੰਡਾਂ ਵਿੱਚ ਗੁਰਦੁਆਰਾ ਸਾਹਿਬ ਵੱਲੋਂ, ਫਿਰ ਉੱਥੇ ਤੁਸੀਂ ਕਹੋ ਵੀ ਇਹ ਗੁਰੂ ਮਹਾਰਾਜ ਵੱਲੋਂ ਭੇਜੀ ਗਈ ਮਾਇਆ ਹੈ, ਉਹ ਦਸਵੰਧ, ਕੋਈ ਇਹ ਨਾ ਕਹੇ ਕਿ ਇਹ ਚੀਜ਼ਾਂ ਗੁਰੂ ਘਰ 'ਚ ਹੁੰਦੀਆਂ ਸੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹ ਚੀਜ਼ਾਂ ਆਪ ਕਰਾਉਂਦੇ ਸੀ, ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵੇਲੇ ਇਹ ਚੀਜ਼ਾਂ ਹੁੰਦੀਆਂ ਸੀ, ਸਾਰੇ ਗੁਰਸਿੱਖਾਂ ਨੂੰ ਫਿਰ ਇਕੱਠਾ ਕਰ ਲੈਂਦੇ ਸੀ, ਤਗੜਾ ਤਗੜਾ ਉਹਨਾਂ ਦੇ ਜ਼ੋਰ ਵੇਖਦੇ ਸੀ, ਮਹਾਰਾਜ ਸੱਚੇ ਪਾਤਸ਼ਾਹ ਆਓ ਵੀ ਵਿਖਾਓ ਕਿਹਦੇ 'ਚ ਕਿੰਨੀ ਤਾਕਤ ਹੈ, ਕਿਹ 'ਚ ਕਿੰਨਾ ਜ਼ੋਰ ਆ, ਤਾਂ ਹੀ ਬੰਦੇ ਨਸ਼ਿਆਂ ਤੋਂ ਬਚੇ ਰਹੇ, ਤਾਂ ਹੀ ਸਿੱਧੇ ਪਾਸੇ ਲੱਗੇ ਨਾ, ਨਾਲੇ ਉਹਨਾਂ 'ਚ ਵੇਖੋ ਉਸ ਜਿੰਮ ਲਾਉਣ ਵਿੱਚ, ਉਸ ਕਸਰਤ ਮਿਹਨਤ ਕਰਨ ਵਿੱਚ ਨਿਮਰਤਾ ਆ, ਉਹਦੇ ਉੱਥੇ ਸਰੀਰ ਸਾਂਭਣਾ ਕੁਛ ਹੋਰ ਗੱਲ ਆ, ਉੱਥੇ ਸਰੀਰ ਸਾਂਭਦੇ ਆ ਅਤੇ ਨਾਲੇ ਸੇਵਾ, ਜਿਵੇਂ ਜਿਹਦਾ ਸਰੀਰ ਹੀ ਨਹੀਂ ਚੰਗਾ ਉਹਨੇ ਕਰਨਾ ਕੀ ਆ। ਪਹਿਲੀ ਚੀਜ਼, ਪੰਜਾਬ ਦੇ ਪਿੰਡਾਂ ਦੇ ਵਿੱਚ ਜਿੰਮ ਔਰ ਗਰਾਊਂਡ ਹੋਣੇ ਜ਼ਰੂਰੀ ਨੇ, ਗੇਮਸ ਹੋਣੀਆਂ ਬਹੁਤ ਜ਼ਰੂਰੀ ਨੇ। ਇੱਥੇ ਵੇਖੋ ਹਰ ਦੇਸ਼ ਦੇ ਵਿੱਚ ਐਡੇ ਨੇ ਵੱਡੀਆਂ ਗਰਾਊਂਡਸ ਨੇ, ਬੱਚੇ ਮਾਰ ਖੇਡਦੇ ਨੇ ਵੀ ਖੇਡ ਖੇਡ ਕੇ ਅਗਲੇ ਦੇ ਬੈਨ ਗੋਲਡ ਮੈਡਲ ਲੈ ਜਾਂਦੇ ਨੇ ਓਲੰਪਿਕ ਦੇ ਵਿੱਚ, ਅਤੇ ਸਾਡੇ ਫਿਰ ਉਹ ਪ੍ਰੋਬਲਮਸ ਜਿਹੜੀਆਂ ਨੇ ਉਹਨੂੰ ਦੇਖੋ ਜੜ ਕਿੱਥੇ ਆ। ਚਲੋ ਇਹ ਸੋਲਿਊਸ਼ਨ, ਪਹਿਲੀ ਚੀਜ਼ ਇੱਕ ਇਹ। ਦੂਜਾ, ਕੀ ਸਾਡੇ ਵਿੱਚ ਕਰੀਅਰ ਗਾਈਡੈਂਸ ਪ੍ਰੋਗਰਾਮ ਅਸੀਂ ਕਰਾਉਂਦੇ ਹਾਂ? ਕਰੀਅਰ ਗਾਈਡੈਂਸ ਪ੍ਰੋਗਰਾਮ ਕੀ ਹੁੰਦੇ ਨੇ? ਕਿਤੇ ਕਰੀਅਰ ਗਾਈਡੈਂਸ ਪ੍ਰੋਗਰਾਮ ਦਾ ਮਤਲਬ ਆ, ਜਿਹੜਾ ਬੱਚਾ 8ਵੀਂ ਕਲਾਸ 'ਚ ਪੜ੍ਹ ਰਿਹਾ, 10ਵੀਂ 'ਚ ਪੜ੍ਹ ਰਿਹਾ, 12ਵੀਂ 'ਚ ਪੜ੍ਹ ਰਿਹਾ, ਉਸ ਬੱਚੇ ਨੂੰ ਇਹ ਸਮਝ ਲੱਗ ਜਾਂਦੀ ਕਿ ਜ਼ਿੰਦਗੀ ਦੇ ਵਿੱਚ ਪੈਸਾ ਕਮਾਉਣਾ ਬੜਾ ਜ਼ਰੂਰੀ ਹੈ, ਪੈਸਾ ਹੋਣਾ ਜ਼ਰੂਰੀ ਹੈ। ਚਲੋ ਇਹ ਅਕਲ ਦਿੱਤੀ ਜਾਂਦੀ, ਪਰ 18 ਸਾਲ ਦੀ ਉਮਰ ਤੱਕ ਪਹੁੰਚਦਿਆਂ ਪਹੁੰਚਦਿਆਂ ਬੱਚਾ 12ਵੀਂ ਜਦੋਂ ਪਾਸ ਕਰਦਾ, ਪੰਜਾਬੀ ਬੱਚਾ, ਉਹਨੂੰ ਇਹ ਨਹੀਂ ਪਤਾ ਹੈਗਾ, 80% ਬੱਚਿਆਂ ਨੂੰ ਇਹ ਨਹੀਂ ਪਤਾ ਕਿ 12ਵੀਂ ਤੋਂ ਬਾਅਦ ਮੈਂ ਕਰਨਾ ਕੀ ਆ। ਸ਼ਹਿਰਾਂ ਦੇ ਬੱਚਿਆਂ ਦੀ ਗੱਲ ਛੱਡੋ, ਪਿੰਡ ਸਾਡੇ ਕੋਲ ਬਹੁਤ ਨੇ, ਮੇਰੇ ਖਿਆਲ ਨਾਲ 12,000 ਸਮਥਿੰਗ ਕੁਛ ਪਿੰਡ ਨੇ ਸਾਡੇ, ਜਿੰਨੇ ਵੀ ਪਿੰਡ ਨੇ ਉਹਨਾਂ ਹਜ਼ਾਰਾਂ ਪਿੰਡਾਂ ਦੇ ਵਿੱਚ ਲੱਖਾਂ ਜਿਹੜੇ ਬੱਚੇ ਨੇ ਪੜ੍ਹਾਈ ਕਰਦੇ ਨੇ, 10ਵੀਂ 12ਵੀਂ ਦੇ ਵਿੱਚ ਜਿਹੜੇ ਬੱਚੇ ਨੇ, ਉਹਨੂੰ ਕਿਸੇ ਨੂੰ ਪੁੱਛੋ ਪੁੱਤ ਤੂੰ ਕੀ ਕਰਨਾ, ਬੇਟਾ ਤੁਸੀਂ ਕੀ ਕਰਨਾ ਜ਼ਿੰਦਗੀ 'ਚ, ਤੁਸੀਂ ਕੀ ਪੜ੍ਹਨਾ ਆ, ਖਾਲੀ ਆ ਦਿਮਾਗ, ਉਹ ਕਹਿੰਦੇ ਜੋ ਕਰਦੇ ਕਹਿਣਗੇ ਉਹ ਕਰ ਲਾਂਗੇ, ਵਿਚਾਰਿਆਂ ਨੂੰ ਕੋਈ ਦੱਸਣ ਵਾਲਾ ਨਹੀਂ ਹੈ। ਇਹ ਪ੍ਰੋਗਰਾਮ ਜ਼ਰੂਰੀ ਆ, ਉਹਨਾਂ ਨੂੰ ਇਹ ਦੱਸਣਾ ਜ਼ਰੂਰੀ ਆ ਕਿ ਸਿਰਫ ਇਹ ਨਹੀਂ ਕਿ ਆਇਲਸ ਕੀਤੀ ਬਾਹਰਲੇ ਦੇਸ਼ਾਂ 'ਚ ਆ ਕੇ ਖਿੱਚ ਧਰੂ ਕੇ 5 ਬੈਂਡ ਕਿਸੇ ਦੇ ਆਏ, ਕਿਸੇ ਦੇ 5.5 ਆਏ, ਉਹ ਕਿੱਡੀ ਕੁ ਵੱਡੀ ਚੀਜ਼ ਆ, ਕਿਤੇ 6 ਮਹੀਨੇ ਬੰਦੇ ਨੇ 4-4 ਘੰਟੇ ਰੋਜ਼ ਮਿਹਨਤ ਕੀਤੀ ਹੋਵੇ, ਕਿ ਆਇਲਸ ਕਿਹੜੀ ਚੀਜ਼ ਵੱਡੀ ਚੀਜ਼ ਆ ਕੋਈ, ਉਹ ਮਾਰਦਾ ਬੰਦਾ ਚੱਕ ਕੇ, ਉਹ ਵਿਚਾਰਿਆਂ ਨੂੰ ਪਤਾ ਕੁਛ ਨਹੀਂ ਆ ਕੀ ਕਰਨਾ ਚਾਹੀਦਾ। ਕਰੀਅਰ ਗਾਈਡੈਂਸ ਪ੍ਰੋਗਰਾਮ ਬੜਾ ਜ਼ਰੂਰੀ ਆ, ਉਹਨਾਂ ਨੂੰ ਦੱਸਣਾ ਕਿਹੜੀ ਪੜ੍ਹਾਈ ਕਰਕੇ ਕਿਹੜੀ ਟੈਕਨੋਲੋਜੀ ਦੀ ਪੜ੍ਹਾਈ ਕਰਨੀ ਚਾਹੀਦੀ, ਕੀ ਕਰਨਾ ਚਾਹੀਦਾ, ਕਿਸ ਪੜ੍ਹਾਈ ਤੋਂ ਬਾਅਦ ਤੁਸੀਂ ਕੀ ਕਰ ਸਕਦੇ ਹੋ, ਔਰ ਉਹ ਪੜ੍ਹਾਈ ਦਾ ਮਕਸਦ ਸਿਰਫ ਪੈਸਾ ਕਮਾਉਣਾ ਨਹੀਂ, ਉਸ ਪੜ੍ਹਾਈ ਨੂੰ ਕਰਕੇ ਤੁਸੀਂ ਚੰਗਾ ਕੰਮ, ਕੋਈ ਦੁਨੀਆ ਦਾ ਭਲਾ ਕਰ ਸਕਦੇ ਹੋ, ਜਿੱਦਾਂ ਮੇਰੀ ਕਿਊਰੀ ਨੇ ਕੀਤਾ ਆ, ਜਿੱਦਾਂ ਸਟੀਫਨ ਨੇ ਕੀਤਾ, ਐਡੀਸਨ ਨੇ ਕੀਤਾ ਆ, ਆਇਨਸਟਾਈਨ ਨੇ ਕੀਤਾ ਆ। ਤੋ ਇਹ ਚੀਜ਼ਾਂ ਦੱਸਣੀਆਂ ਵੀ ਪੜ੍ਹਾਈ ਦਾ ਮਤਲਬ ਆ ਆਪਣੇ ਅੰਦਰ ਕ੍ਰੀਏਟਿਵਿਟੀ ਪੈਦਾ ਕਰਨਾ, ਉਹਨਾਂ ਨੂੰ ਕਰੀਅਰ ਵਾਸਤੇ ਵੀ ਗਾਈਡ ਕਰਨਾ। ਇਹ ਚੀਜ਼ਾਂ ਗੁਰੂ ਘਰਾਂ ਵਿੱਚ ਹੁੰਦੀਆਂ ਰਹੀਆਂ ਨੇ, ਤਾਂ ਕਰਕੇ ਗੁਰਦੁਆਰਾ ਸਾਹਿਬ 'ਚੋਂ ਖਲੋ ਕੇ ਮੈਂ ਬੋਲ ਰਿਹਾ, ਇਹ ਚੀਜ਼ਾਂ ਗੁਰੂ ਘਰ 'ਚੋਂ ਹੁੰਦੀਆਂ ਰਹੀਆਂ ਨੇ, ਗੁਰੂ ਸਾਹਿਬ ਸੱਚੇ ਪਾਤਸ਼ਾਹ ਆਪ ਸਿੱਖਾਂ ਨੂੰ ਦੱਸਦੇ ਰਹੇ ਆ। ਐਜੂਕੇਟਡ ਪਰਸਨ ਦੀ ਅੱਗੇ ਜਦੋਂ ਮੈਂ ਗੱਲ ਕਰਾਂਗਾ, ਪੜ੍ਹਿਆਂ ਦੀ, ਜਿਹੜੇ ਤੁਸੀਂ ਵੀ ਬਾਹਰ ਬੈਠੇ ਹੋ, ਆਪਾਂ ਵੀ ਤੁਸੀਂ ਦੇਖਦੇ ਹਾਂ ਵੀ ਪੜ੍ਹਾਈਆਂ ਜਿਨ੍ਹਾਂ ਨੇ ਨਹੀਂ ਕੀਤੀਆਂ ਉਹ ਕਿੱਦਾਂ ਸਟੋਰਾਂ 'ਤੇ ਖਲੋਤੇ ਆ, 10-10, 12-12 ਘੰਟੇ ਕੰਮ ਕਰਦੇ ਆ, ਨੌਕਰੀ ਕਰਦੇ ਪਏ ਆ। ਚਲੋ ਕਿਰਤ ਕਰ ਰਹੇ ਹੋ, ਬਹੁਤ ਵਧੀਆ, ਤੁਹਾਡੇ 'ਚ ਇੰਨੀ ਮਿਹਨਤ ਅਸੀਂ ਨਹੀਂ ਕਰਦੇ, ਤੁਸੀਂ ਬਹੁਤ ਮਿਹਨਤੀ ਹੋ, ਪਰ ਜਦੋਂ ਸਾਡੇ ਐਜੂਕੇਟਡ ਸਿੱਖਾਂ ਦੀ ਗੱਲ ਅਸੀਂ ਕਰਦੇ ਹਾਂ, ਅੱਜ ਵੀ ਹੈਗੇ ਨੇ, ਪਰ ਜਦੋਂ ਪੁਰਾਤਨ ਜ਼ਮਾਨੇ ਦੀ ਇਤਿਹਾਸ ਦੀ ਗੱਲ ਕਰੀਏ, ਤਾਂ ਭਾਈ ਨੰਦ ਲਾਲ ਸਾਹਿਬ ਵਰਗੇ ਕਿਆ ਗਜ਼ਲਾਂ ਉਹਨਾਂ ਨੇ ਜਿਹੜੀਆਂ ਲਿਖੀਆਂ ਨੇ, ਭਾਈ ਨੰਦ ਲਾਲ ਸਾਹਿਬ ਦੇ ਲਿਖੇ ਹੋਏ ਬਚਨ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਗਾਉਂਦੇ ਹਾਂ, ਪੜ੍ਹਦੇ ਹਾਂ, ਕੀਰਤਨ ਹੁੰਦਾ, ਕਥਾ ਹੁੰਦੀ ਹੈ, ਉਹਨਾਂ ਜੀ ਦਾ, ਉਹਨਾਂ ਦਾ ਲਿਖਿਆ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਸਤਤ,
ਕਿੰਨੇ ਪੜ੍ਹੇ ਲਿਖੇ ਸੀ ਉਹ ਗੁਰਸਿੱਖ ਜਿਨ੍ਹਾਂ ਨੇ ਇੰਨੇ ਸਾਰੇ ਸ਼ਹਿਰ ਵਸਾਉਣ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਸੇਵਾ ਕਰਾਈ, ਕਰਤਾਰਪੁਰ ਸਾਹਿਬ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਅੰਮ੍ਰਿਤਸਰ ਸਾਹਿਬ, ਤਰਨ ਤਾਰਨ, ਕੀਰਤਪੁਰ ਸਾਹਿਬ, ਪਾਉਂਟਾ ਸਾਹਿਬ, ਅਨੰਦਪੁਰ ਸਾਹਿਬ, ਇਹ ਸ਼ਹਿਰ ਵਸੇ, ਉੱਥੇ ਗੁਰਸਿੱਖ ਜਿਹੜੇ ਪੜ੍ਹੇ ਲਿਖੇ ਸੀ ਉਹਨਾਂ ਨੇ ਆਪ ਪਲੈਨਿੰਗ ਕਰਦੇ ਆਪਣੇ ਬੱਚਿਆਂ ਨੂੰ ਆਪ ਅੱਗੇ ਪੜ੍ਹਾਉਂਦੇ ਸੀ। ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਬੱਚਿਆਂ ਨੂੰ ਕਰੀਅਰ ਗਾਈਡੈਂਸ ਦੇ ਪ੍ਰੋਗਰਾਮ ਕਰਾਓ। ਪਹਿਲਾ ਨੰਬਰ ਜਿਮ ਖੋਲ੍ਹਣੇ, ਗਰਾਊਂਡਸ ਬਣਾਉਣੀਆਂ, ਤੀਜੀ ਗੱਲ ਕਰੀਅਰ ਗਾਈਡੈਂਸ ਦੇ ਪ੍ਰੋਗਰਾਮ। ਬੱਚਿਓ, ਕਿਹੜੀ ਪੜ੍ਹਾਈ ਕਰਕੇ ਤੁਸੀਂ ਕਿਹੜੇ ਦੇਸ਼ ਵਿੱਚ ਕਿੱਥੇ ਜਾ ਕੇ ਸੈੱਟ ਹੋ ਸਕਦੇ ਹੋ, ਕਿੱਦਾਂ ਤੁਸੀਂ ਆਪਣੀ ਜ਼ਿੰਦਗੀ ਸਵਾਰ ਸਕਦੇ ਹੋ। ਫਿਰ ਤੀਜੀ ਗੱਲ, ਤੁਸੀਂ ਆਪਣੇ ਵੀ ਪੈਰਾਂ 'ਤੇ ਆਪ ਚੰਗੀ ਤਰ੍ਹਾਂ ਸਟੈਂਡ ਹੋਵੋ। ਪੈਸਾ ਕਮਾਉਣਾ ਧਰਮ ਦੇ ਵਿੱਚ ਬੜਾ ਜ਼ਰੂਰੀ ਹੈ। ਹਾਂਜੀ, ਇਹ ਪੈਸਾ ਕਮਾਉਣਾ ਧਰਮ ਦੇ ਵਿੱਚ ਬੜਾ ਜ਼ਰੂਰੀ ਹੈ, ਇਹ ਕੋਈ ਝੂਠ ਨਹੀਂ ਬੋਲ ਰਿਹਾ ਮੈਂ। ਇਹ ਗੱਲ ਕਹੀ ਜਾਣੀ ਕਿ ਮਾਇਆ ਜਿਹੜੀ ਹੈ ਨਾਗਣੀ ਹੈ, ਮਾਇਆ ਨਾਗਣੀ, ਮਾਇਆ ਨਾਗਣੀ ਹੈ, ਅਤੇ ਜਿਹੜਾ ਕੈਮਰਾ ਨਾ ਸਾਹਮਣੇ ਲੱਗਾ ਇਹ ਮਾਇਆ ਨਾਲ ਹੀ ਆਇਆ ਆ, ਇਹ ਮਾਇਆ ਤੋਂ ਬਿਨਾਂ ਨਹੀਂ। ਜਿਹੜੇ ਫੋਨ 'ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਮਾਇਆ ਨਾਲ ਹੀ ਆਇਆ ਆ। ਜਿਹੜੀਆਂ ਬੱਤੀਆਂ ਜਗ ਰਹੀਆਂ ਗੁਰਦੁਆਰਿਆਂ ਦੇ ਅੰਦਰ, ਇਹ ਮਾਇਆ ਨਾਲ ਹੀ ਆਈਆਂ ਨੇ। ਮਾਇਆ ਦੇ ਨਾਲ ਹੀ ਦਰਬਾਰ ਸਾਹਿਬ ਵਰਗੇ ਸਾਡੇ ਕੋਲ ਸਥਾਨ ਨੇ। ਮਾਇਆ ਹੈਗੀ ਸੀ ਅਤੇ ਭਾਈ ਟੋਡਰਮੱਲ ਸਾਹਿਬ ਨੇ ਮਾਇਆ ਵਿਛਾ ਕੇ ਸਾਹਿਬਜ਼ਾਦਿਆਂ ਦੇ ਸਰੀਰ ਉਹਨਾਂ ਨੂੰ ਸਾਂਭਣ ਵਾਸਤੇ ਜਗ੍ਹਾ ਖਰੀਦੀ ਸੀ ਸੋਨੇ ਦੀਆਂ ਮੋਹਰਾਂ ਵਿਛਾ ਕੇ। ਮਾਇਆ ਕਮਾਉਣੀ ਜ਼ਰੂਰੀ ਹੈ, ਪਰ ਉਹਦਾ ਮਕਸਦ ਇਹ ਹੋਵੇ ਕਿ ਇਹਨੂੰ ਅਸੀਂ ਵਰਤਣਾ ਕਿੱਥੇ ਹੈ ਅਤੇ ਕਮਾਉਣੀ ਕਿਵੇਂ ਹੈ। ਕਮਾਓ ਸੱਚੀ ਕਿਰਤ ਨਾਲ। ਅੱਜ ਨੌਜਵਾਨ ਕਹਿੰਦੇ ਨੇ ਸਾਨੂੰ ਨੌਕਰੀ ਨਹੀਂ ਮਿਲਦੀ, ਨੌਕਰੀ ਨਹੀਂ ਮਿਲਦੀ, ਨੌਕਰੀ ਨਹੀਂ ਮਿਲਦੀ। ਕਦੇ ਬਰਗਰ ਵੇਚਣ ਵਾਲੀਆਂ ਕੰਪਨੀਆਂ, ਜਿਨ੍ਹਾਂ ਦੇ ਨਾਮ ਮੈਂ ਹੁਣ ਨਹੀਂ ਲੈਂਦਾ, ਜਿਨ੍ਹਾਂ ਦੇ ਹਰ ਦੇਸ਼ਾਂ ਦੇ ਵਿੱਚ ਸ਼ੋਰੂਮ ਨੇ ਬਰਗਰ ਪੀਜ਼ੇ ਅਤੇ ਮਹਿੰਗੇ ਮਹਿੰਗੇ ਫੋਨ, ਕਦੇ ਉਹਨਾਂ ਨੇ ਰੋਡਸ ਦੇ ਉੱਤੇ ਆ ਕੇ ਧਰਨੇ ਲਾਏ ਨੇ ਅਤੇ ਉਹਨਾਂ ਨੇ ਆਖਿਆ ਉਹ ਜੀ ਸਾਡਾ ਬਰਗਰ ਖਾ ਲਓ ਜੀ, ਉਹ ਸਾਡਾ ਬਰਗਰ ਖਾ ਲਓ, ਸਾਡਾ ਫੋਨ ਲੈ ਲਓ ਜੀ, ਸਾਡਾ ਫੋਨ ਲੈ ਲਓ। ਬੜੇ ਸਤਿਕਾਰ ਨਾਲ ਜਾਂਦੇ ਹਾਂ ਉੱਥੇ, 25 ਰੁਪਈਆਂ ਦਾ ਬਰਗਰ ਉੱਥੇ 250 ਰੁਪਈਏ ਦਾ ਖਾ ਕੇ ਆਉਂਦੇ ਹਾਂ। ਉੱਥੇ ਕਾਰਡ ਸਵਾਈਪ ਕਰਦੇ ਹਾਂ, ਬੰਦਾ ਟੌਰ ਨਾਲ ਕਟਵਾ ਕੇ ਆਉਂਦਾ ਪੈਸੇ, ਅਤੇ ਅਗਲੇ ਸਤਿਕਾਰ ਨਾਲ ਪਹਿਲਾਂ ਪੈਸੇ ਲੈਂਦੇ ਆ, ਮੁੜ ਕੇ ਕਹਿੰਦੇ ਬਹਿ ਜਾ ਉੱਥੇ ਚੁੱਪ ਕਰਕੇ। ਹੁਣ ਇੱਦਾਂ ਆ ਨਾ, ਅਤੇ ਰੇਹੜੀ ਉੱਤੇ ਖਲੋਤਾ ਬੰਦਾ, ਲੋੜ ਬਣਾਓ ਲੋਕਾਂ ਦੀ, ਦੂਜਿਆਂ ਦੀ ਜ਼ਰੂਰਤ। ਮੇਰੇ ਕਹਿਣ ਦਾ ਮਤਲਬ, ਨੌਕਰੀਆਂ ਨਹੀਂ ਮਿਲਦੀਆਂ ਅਤੇ ਕ੍ਰੀਏਟਿਵ ਕੰਮ ਕਰੋ, ਨਵੀਆਂ ਚੀਜ਼ਾਂ ਸਿੱਖੋ, ਨਵੀਆਂ ਚੀਜ਼ਾਂ ਸਿੱਖੋ। ਉਹ ਕਿੱਦਾਂ, ਉਹ ਮੈਂ ਇਤਿਹਾਸ ਦੇ ਵਿੱਚ ਤੁਹਾਡੇ ਸਾਹਮਣੇ ਐਗਜ਼ਾਮਪਲ ਰੱਖ ਰਿਹਾ। ਜਿੱਦਾਂ ਅੱਜ ਲੋਕ ਐਪਲ ਦੇ ਫੋਨ ਦੇ ਪਿੱਛੇ ਬੜੇ ਪਾਗਲ ਹੋਏ ਫਿਰਦੇ, ਮੈਂ ਨਾਮ ਸਿਰਫ ਇਸ ਵਾਸਤੇ ਲੈ ਰਿਹਾ ਕਿ ਸਿਰਫ ਇੱਕ ਉਦਾਹਰਨ ਦੇ ਤੌਰ 'ਤੇ। ਹਰ ਬੱਚਾ ਜਿਹੜਾ ਕਹਿੰਦਾ ਆ 18-20 ਸਾਲ ਦਾ, ਉਹ ਕਹਿੰਦਾ ਮੈਨੂੰ ਐਪਲ ਦਾ ਫੋਨ ਚਾਹੀਦਾ, ਐਪਲ ਦਾ ਫੋਨ ਚਾਹੀਦਾ। ਭਾਈ, ਤੂੰ ਕਦੇ ਇਹ ਵੀ ਸੋਚਿਆ ਉਹਦੇ ਵਿੱਚ ਚੀਜ਼ਾਂ ਕਿਵੇਂ ਚੱਲਦੀਆਂ ਨੇ, ਉਹ ਕਿਵੇਂ ਬਣਿਆ ਆ, ਉਹ ਕਿੱਦਾਂ ਚੱਲਦਾ ਆ? ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਗੁਰਸਿੱਖ ਸੀ ਉਹ ਚੰਗੇ ਚੰਗੇ ਵਧੀਆ ਵਧੀਆ ਇੰਜੀਨੀਅਰ ਸਨ। ਆ ਭਾਈ ਲਹਿਣਾ ਸਿੰਘ ਜੀ ਵਰਗੇ ਜਿਹੜੇ ਗੁਰਸਿੱਖ ਹੋਏ ਆ, ਜਿਨ੍ਹਾਂ ਬਾਰੇ ਪਿੱਛੇ ਜੀ ਇੱਕ ਵੀਡੀਓ ਆਈ ਸੀ, ਗੁਰਸਿੱਖ ਵੀਰ ਜੀ ਐਕਸਪਲੇਨ ਕਰ ਰਹੇ ਸੀ, ਭਾਈ ਲਹਿਣਾ ਸਿੰਘ ਵਰਗੇ ਜਿਨ੍ਹਾਂ ਨੇ ਬਣਾਈਆਂ ਤੋਪਾਂ, ਐਡੇ ਵਧੀਆ ਇੰਜੀਨੀਅਰ ਸੀ ਵੀ ਉਹਨਾਂ ਦੇ ਬਣਾਏ ਸ਼ਸਤਰਾਂ ਨੂੰ ਬੇਗਾਨੇ ਮੁਲਕਾਂ ਦੇ ਲੋਕਾਂ ਨੇ ਵੀ ਪਸੰਦ ਕੀਤਾ। ਉਹਨਾਂ ਆਖਿਆ ਵੀ ਇਹਨਾਂ ਦੇ ਬਣਾਈਆਂ ਤੋਪਾਂ, ਇਹਨਾਂ ਦੀ ਬਣਾਈਆਂ ਗਨਸ ਜਿਹੜੀਆਂ ਨੇ ਇਹ ਬੜੀਆਂ ਵਧੀਆ ਨੇ। ਧੁੱਪ ਨਾਲ ਚੱਲਣ ਵਾਲੀ ਜਾਂ ਚੰਨ ਨਾਲ ਚੱਲਣ ਵਾਲੀ ਘੜੀ ਜਿਹੜੀ ਆ, ਚੰਦਰਮਾ ਦੇ ਹਿਸਾਬ ਦੇ ਨਾਲ ਟਾਈਮ ਕਿੱਦਾਂ ਆ, ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਦੱਸੀਆਂ। ਇੰਨੇ ਇੰਨੇ ਵਧੀਆ ਇੰਜੀਨੀਅਰ ਭਾਈ ਲਹਿਣਾ ਸਿੰਘ ਜੀ ਵਰਗੇ ਜਿਨ੍ਹਾਂ ਨੂੰ ਇੰਨੇ ਕੰਮ ਆਉਂਦੇ ਸੀ। ਹੋਰ ਵੀ ਜਿਹੜੇ ਜਿਨ੍ਹਾਂ ਨੂੰ ਅੱਜ ਸਿਗਲੀਗਰ ਬਣ ਜਾ ਰਹੇ ਸੀ ਕਹਿੰਦੇ ਨੇ, ਉਹਨਾਂ ਵੱਲ ਵੇਖੋ ਤੁਸੀਂ, ਉਹ ਪੁਰਾਣੇ ਚੰਗੇ ਕਾਰੀਗਰ ਹੁੰਦੇ ਸੀ। ਗੱਲ ਇਹ ਹੈ ਕਿ ਅਸੀਂ ਹੁਨਰ ਨੂੰ ਛੱਡ ਕੇ ਕਾਪੀ ਪੇਸਟ ਕਰਨ ਦੇ ਪਿੱਛੇ ਲੱਗ ਗਏ ਹਾਂ। ਕਿਤਾਬਾਂ ਨੂੰ ਕਾਪੀ ਕਰ ਰਹੇ ਨੇ ਸਾਡੇ ਬੱਚੇ, ਹੁਨਰ ਅਸੀਂ ਦਬਾ ਦਿੱਤੇ ਨੇ। ਉਹ ਨਵੀਂ ਚੀਜ਼ ਬਣਾਉਂਦੇ ਨੇ, ਅਸੀਂ ਪ੍ਰਮੋਟ ਹੀ ਨਹੀਂ ਕਰਦੇ। ਬੱਚੇ ਨੇ ਕਿਸੇ ਨੇ ਨਵੀਂ ਚੀਜ਼ ਬਣਾਈ, ਕਿਸੇ ਬੱਚੇ ਨੇ ਕੋਈ ਕਾਰ ਬਣਾ ਦਿੱਤੀ ਆ, ਜਿਹੜੀ ਪਿੱਛੇ ਜੇ ਕਈ ਬੱਚੇ ਨੇ ਇੱਦਾਂ ਦੀਆਂ ਚੀਜ਼ਾਂ ਬਣਾਈਆਂ ਜਿਹੜੀਆਂ ਆਈਆਂ ਫੇਸਬੁੱਕ 'ਤੇ, ਅਸੀਂ ਉਹਨੂੰ ਵੇਖ ਕੇ ਪਰਾਂ ਇੱਧਰ ਉੱਧਰ ਕਰ ਦਿੰਦੇ ਹਾਂ, ਬਸ ਆਪਣੇ ਖਾਣ ਪੀਣ 'ਚ ਮਸਤ ਹਾਂ। ਕਿਹੜੀਆਂ ਚੀਜ਼ਾਂ ਡਿਵੈਲਪ ਕਰਨੀਆਂ ਨੇ? ਹੁਨਰ ਡਿਵੈਲਪ ਕਰਨੇ ਆ। ਨੌਕਰੀ ਨਹੀਂ ਮਿਲਦੀ ਤਾਂ ਸੁਪਨੇ ਬਣੋ, ਲੋੜ ਬਣਾਓ ਦੁਨੀਆ ਦੀ। ਮਤਲਬ ਆਪਣੇ ਅੰਦਰ ਕੁਆਲਿਟੀਜ਼ ਇੰਨੀਆਂ ਜ਼ਿਆਦਾ ਭਰ ਲਓ ਕਿ ਦੁਨੀਆ ਦੇ ਲੋਕ ਕਹਿਣ ਕਿ ਇਹ ਬੰਦਾ ਸਾਡੇ ਕੋਲ ਹੋਣਾ ਚਾਹੀਦਾ ਹੈ। ਇੱਦਾਂ ਲੋਕਾਂ ਦੇ ਬੁੱਝਿਆਂ 'ਚੋਂ ਪੈਸੇ ਨਿਕਲਦੇ ਆ। ਅਸੀਂ ਵੀ ਤਾਂ ਕੱਢ ਕੇ ਆਉਂਦੇ ਹਾਂ ਨਾ, ਜਦੋਂ ਚਾਰ ਬੰਦੇ ਇਕੱਠੇ ਹੋ ਕੇ ਜਾਂਦੇ, 4,000 ਦਾ 4-5 ਹਜ਼ਾਰ ਰੁਪਈਆ ਸੂਟਾਂ ਬੂਟਾਂ ਉੱਤੇ ਖਰਚ ਆਉਂਦੇ ਆ। ਚਲੋ, ਡਾਕਟਰ ਵੇਖੋ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੇਲੇ ਇੰਨੇ ਵਧੀਆ ਵਧੀਆ ਦਵਾਖਾਨੇ ਸੀ, ਗੁਰੂ ਹਰੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੇਲੇ। ਇਹ ਚੀਜ਼ਾਂ ਮੈਂ ਤਾਂ ਦੱਸ ਰਿਹਾ, ਦੁਨਿਆਵੀ ਤੌਰ 'ਤੇ ਸਾਨੂੰ ਆਪਣੇ ਆਪ ਨੂੰ ਸੈੱਟ ਹੋਣ ਦੀ ਲੋੜ ਆ। ਆਪਣੇ ਬਿਜ਼ਨਸ ਚੰਗੇ ਸੈੱਟ ਕਰੋ, ਬਾਬਾ ਮੱਖਣ ਸ਼ਾਹ ਜੀ ਵਾਂਗੂ, ਜਿਨ੍ਹਾਂ ਉਹਨਾਂ ਨੇ ਬਿਜ਼ਨਸ ਬਹੁਤ ਵਧੀਆ ਸੈੱਟ ਕੀਤੇ ਸੀ। ਬਾਬਾ ਲਖੀ ਸ਼ਾਹ ਜੀ, ਜਿਨ੍ਹਾਂ ਨੂੰ ਵਣਜਾਰਾ ਕਰਕੇ ਆਖਿਆ ਜਾਂਦਾ, ਵਣਜਾਰੇ ਦਾ ਮਤਲਬ ਹੀ ਹੈ ਬਿਜ਼ਨਸਮੈਨ। ਬਾਬਾ ਲਖੀ ਸ਼ਾਹ ਜੀ ਬੜੇ ਚੰਗੇ ਵਧੀਆ ਬਿਜ਼ਨਸਮੈਨ ਸਨ, ਉਹਨਾਂ ਦਾ ਚੰਗਾ ਬਿਜ਼ਨਸ ਸੀ। ਭਾਈ ਮਨਸੁਖ ਜੀ, ਭਾਈ ਮਨਸੁਖ ਇੱਕ ਬਿਜ਼ਨਸਮੈਨ ਜਿਹੜਾ ਆ ਉਹ ਇੱਕ ਨੌਕਰੀ ਵਾਲੇ ਨਾਲੋਂ ਜ਼ਿਆਦਾ ਪ੍ਰਚਾਰ ਕਰ ਸਕਦਾ। ਉਹ ਕਿੱਦਾਂ? ਇਹ ਤਿੰਨ ਬਿਜ਼ਨਸਮੈਨ ਜਿਨ੍ਹਾਂ ਦਾ ਮੈਂ ਨਾਮ ਲਿਆ, ਇਹ ਸਿੱਖ ਬਿਜ਼ਨਸਮੈਨ ਜਿਨ੍ਹਾਂ ਨੇ ਵਪਾਰ ਕੀਤਾ, ਬਹੁਤ ਜ਼ਿਆਦਾ ਬਿਜ਼ਨਸ ਕੀਤਾ ਆ। ਭਾਈ ਲਖੀ ਸ਼ਾਹ ਵਣਜਾਰਾ ਜੀ, ਜਿਨ੍ਹਾਂ ਦਾ ਆਪਣਾ ਟਾਂਡਾ ਸੀ ਜਿਹਨੂੰ ਟਰਾਂਸਪੋਰਟ ਕਹਿੰਦੇ ਹਾਂ, ਇਹਨਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਧੜ ਚੁੱਕਿਆ ਸੀ। ਬਾਬਾ ਮੱਖਣ ਸ਼ਾਹ ਜੀ,
ਜਿਨ੍ਹਾਂ ਬਾਰੇ ਅਸੀਂ ਜਾਣਦੇ ਹਾਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਇਹਨਾਂ ਦਾ ਪਿਆਰ ਸੀ, ਉਹਨਾਂ ਦੇ ਇਤਿਹਾਸ ਹਜ਼ਾਰਾਂ ਵਾਰੀ ਅਸੀਂ ਪੜ੍ਹਦੇ ਹਾਂ, ਜ਼ਿਕਰ ਕਰਦੇ ਹਾਂ ਇਹਨਾਂ ਦਾ। ਭਾਈ ਮਾਨਸੁਖ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੇਲੇ ਦੇ ਬਿਜ਼ਨਸਮੈਨ ਹੋਏ ਨੇ, ਜਿਨ੍ਹਾਂ ਨੇ ਸ਼੍ਰੀਲੰਕਾ ਤੱਕ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ ਸੀ। ਉਹਨਾਂ ਨੇ ਬਿਜ਼ਨਸ ਵੀ ਕਰਨ ਜਾਂਦੇ ਸੀ, ਵਪਾਰ ਵੀ ਕਰਦੇ ਸੀ, ਨਾਲੇ ਸਿੱਖੀ ਦਾ ਪ੍ਰਚਾਰ ਕਰਦੇ ਸੀ, ਕਿਉਂਕਿ ਉਹਨਾਂ ਦਾ ਕਰੈਕਟਰ ਇੰਨਾ ਉੱਚਾ ਸੁੱਚਾ ਸੀ। ਆਪਣੇ ਬਿਜ਼ਨਸ ਸੈੱਟ ਕਰੋ, ਆਪਣੀ ਚੰਗੀ ਵਿੱਦਿਆ ਹਾਸਲ ਕਰੋ। ਫਿਰ ਦੂਜੀ ਗੱਲ, ਇਹ ਪੰਜਾਬ ਦੇ ਵਿੱਚ ਜਿਹੜੇ ਅੱਜ ਹੋਰ ਜਿੰਨੀਆਂ ਵੀ ਪ੍ਰੋਬਲਮਸ ਆ ਰਹੀਆਂ ਨੇ, ਇਹਨਾਂ ਦੇ ਸੋਲਿਊਸ਼ਨ ਇੱਥੋਂ ਸ਼ੁਰੂ ਹੋਣੇ ਨੇ। ਦੋ ਚੀਜ਼ਾਂ ਤੁਸੀਂ ਪੰਜਾਬ ਦੇ ਬੱਚਿਆਂ ਦੀਆਂ ਸਾਂਭਣੀਆਂ ਨੇ। ਪਹਿਲੀ ਚੀਜ਼ ਉਹਨਾਂ ਦਾ ਸਰੀਰ, ਦੂਜਾ ਉਹਨਾਂ ਦਾ ਦਿਮਾਗ, ਅਤੇ ਤੀਜਾ ਉਹਨਾਂ ਦਾ ਮਨ ਜਿਹੜਾ ਆ। ਸਰੀਰ ਤਾਂ ਸਾਂਭਿਆ ਜਾ ਸਕਦਾ ਜੇ ਉਹ ਚੰਗੀਆਂ ਗੇਮਸ ਦੇ ਵਿੱਚ ਪੈਣ। ਤੁਹਾਨੂੰ ਕੋਈ ਚੰਗਾ ਖਿਡਾਰੀ ਪੰਜਾਬ ਵਿੱਚ ਮਿਲਦਾ, ਤੁਹਾਨੂੰ ਲੱਗਦਾ ਆ ਪੰਜਾਬ ਦਾ ਰਿਜ਼ਲਟ ਆਇਆ ਆ, ਉਹ 'ਚ ਤੁਹਾਨੂੰ ਚੰਗੇ ਖਿਡਾਰੀ ਦੇਖੇ ਨੂੰ ਮਿਲੇ ਆ, ਜਾਂ ਪੰਜਾਬ ਦੇ ਬੱਚੇ ਜਿਹੜੇ ਨੇ ਉਹ ਚੰਗੇ ਪੜ੍ਹਾਈ ਨੰਬਰ ਲੈ ਕੇ ਪਾਸ ਹੋਏ ਨੇ, ਉਹਨਾਂ ਬੱਚਿਆਂ ਨੂੰ ਤੁਸੀਂ ਦੇਖੋ ਵੀ ਇਹ ਬੱਚੇ ਨੂੰ ਅਸੀਂ ਸਪੋਰਟ ਕਰੀਏ, ਇਹਨੂੰ ਦੱਸੀਏ ਇਹਨੂੰ ਕੀ ਕਰਨਾ ਚਾਹੀਦਾ। ਜਿਹਦੇ ਕੋਲ ਨੌਲੇਜ ਉਹ ਅੱਗੇ ਵੰਡੇ, ਅੱਗੇ ਸ਼ੇਅਰ ਕਰੇ। ਲੋਕ ਕਹਿੰਦੇ ਨਾ ਜੀ ਮੇਰਾ ਬੱਚਾ, ਮੇਰਾ ਬੱਚਾ। ਇੱਥੇ ਲੋਕ ਗੁਰਦੁਆਰਾ ਸਾਹਿਬ ਵੀ ਆਉਂਦੇ, ਹਰ ਗੁਰਦੁਆਰਿਆਂ ਦੇ ਅੰਦਰ, ਇੱਥੇ ਨਹੀਂ, ਹਰ ਗੁਰਦੁਆਰੇ ਦੇ ਅੰਦਰ ਹਰ ਮਾਤਾ ਪਿਤਾ ਨੂੰ ਇਹ ਹੁੰਦਾ ਮੇਰਾ ਬੱਚਾ ਸਟੇਜ 'ਤੇ ਖਲੋ ਕੇ ਪਹਿਲਾਂ ਸ਼ਬਦ ਕੀਰਤਨ ਕਰ ਜਾਵੇ ਅਤੇ ਉਹਨੂੰ ਪ੍ਰਾਈਜ਼ ਮਿਲ ਜਾਵੇ। ਇੱਥੇ ਮੇਰੀ ਅਸੀਂ ਗੁਰਦੁਆਰਿਆਂ ਦੇ ਅੰਦਰ ਵੀ ਨਹੀਂ ਛੱਡੀ, ਇੱਥੇ ਵੀ ਅਸੀਂ ਕਹਿੰਦੇ ਇਹ ਮੇਰਾ ਬੱਚਾ, ਮੇਰਾ ਬੱਚਾ ਗੁਰਦੁਆਰੇ ਦੇ ਅੰਦਰ ਬਾਕੀ ਬੱਚਿਆਂ ਨਾਲ, ਉਹ ਸਾਰੇ ਸਾਂਝੇ ਆ ਜੀ ਸਾਰਿਆਂ ਦੇ। ਇਹ ਸੋਚੋ ਕਿ ਜੋ ਤੁਹਾਡੇ ਕੋਲ ਨੌਲੇਜ ਹੈ, ਤੁਸੀਂ ਕਿਵੇਂ ਆਪਣੇ ਆਪ ਨੂੰ ਸਟੈਂਡ ਕੀਤਾ ਬਾਹਰਲੇ ਦੇਸ਼ਾਂ 'ਚ, ਤੁਸੀਂ ਕਿਵੇਂ ਪੈਸਾ ਕਮਾਇਆ, ਜਾਂ ਤੁਸੀਂ ਕਿਵੇਂ ਮਿਹਨਤਾਂ ਕੀਤੀਆਂ, ਉਹ ਨੌਲੇਜ ਸ਼ੇਅਰ ਕਰੋ। ਠੀਕ ਆ ਜੀ, ਇਹ ਚੀਜ਼ਾਂ। ਉਸ ਤੋਂ ਬਾਅਦ ਜਿਹੜੀ ਬੜੀ ਚੀਜ਼, ਇੱਕ ਹੋਰ ਜ਼ਰੂਰੀ ਪੁਆਇੰਟ ਆ, ਕਿਉਂਕਿ ਇਹ ਚੀਜ਼ਾਂ ਕਈ ਵਾਰੀ ਯਾਦ ਨਹੀਂ ਰਹਿੰਦੀਆਂ, ਦਸਵੰਧ ਕੱਢੋ ਗਰੀਬੀ ਕੱਢੋ, ਦਸਵੰਧ ਕੱਢੋ ਗਰੀਬੀ ਕੱਢੋ। ਹੁਣ 2-4 ਮਿੰਟ ਪਹਿਲਾਂ ਬੈਠੇ ਸੀ ਤੋਂ ਮੇਰੇ ਦਿਮਾਗ 'ਚ ਆਇਆ। ਦਸਵੰਧ ਕੱਟਣ ਦਾ ਮਤਲਬ ਆਪਣੀ ਕਮਾਈ ਦਾ ਦਸਵਾਂ ਹਿੱਸਾ ਕੱਢੋ, ਗਰੀਬ ਦੀ ਮਦਦ ਇਸ ਤਰ੍ਹਾਂ ਕਰੋ ਕਿ ਉਹਦੀ ਗਰੀਬੀ ਨਿਕਲ ਜਾਏ। ਬਜਾਏ ਇਸ ਦੇ ਕਿ ਇੱਕ ਬੰਦਾ ਕਹਿੰਦਾ ਜੀ ਮੈਂ ਗਰੀਬ ਹਾਂ, ਗਰੀਬ ਹਾਂ, ਗਰੀਬ ਹਾਂ, ਉਹ ਕਹਿੰਦਾ ਜੀ ਮੇਰੀ ਬੱਚੀ ਦੇ ਵਿਆਹ 'ਤੇ ਪੈਸਾ ਖਰਚੋ, ਦੇ ਠੀਕ ਆ, ਉਹ ਚੀਜ਼ਾਂ ਕਰਨੀਆਂ ਚਾਹੀਦੀਆਂ। ਪਰ ਬਜਾਏ ਇਸ ਦੇ ਕਿ ਵਿਆਹਾਂ ਦੇ ਉੱਤੇ ਮੁੰਡੇ ਵਾਲਿਆਂ ਨੂੰ ਸ਼ਰਾਬਾਂ ਪਿਆਉਣੀਆਂ ਅਤੇ ਉਹਨਾਂ ਨੂੰ ਪੈਸਾ ਦੇ ਕੇ ਉਹਨਾਂ ਦੇ ਦਾਜ ਦੇਣਾ, ਉਹਨਾਂ ਦੀ ਬਜਾਏ ਇਹ ਆ ਕਿ ਘਰ ਵਾਲਿਆਂ ਨੂੰ ਕਿਹਾ ਜਾਏ ਕਿ ਤੁਹਾਡੀ ਬੱਚੀ ਨੂੰ ਅਸੀਂ ਪੜ੍ਹਾਈ ਕਰਾਉਣ 'ਤੇ ਪੈਸਾ ਲਾਉਂਦੇ ਹਾਂ, ਤੁਹਾਡੀ ਬੱਚੀ ਪੜ੍ਹ ਜਾਏ, ਚੰਗੇ ਕੰਮ ਸਿੱਖ ਜਾਏ, ਸਟੈਂਡ ਹੋ ਜਾਏ, ਮੁੜ ਕੇ ਇਹਦਾ ਆਨੰਦ ਕਾਰਜੇ ਨੇ ਬੱਚੀ ਨੇ ਆਪੇ ਕਰ ਲੈਣਾ ਆ। ਬਾਕੀ ਇਹਦੇ ਉੱਤੇ ਤੁਸੀਂ ਆਪ ਵਿਚਾਰ ਕਰ ਲਿਓ ਜੇ। ਦੂਜਿਆਂ ਨੂੰ ਬਦਲਣ ਵਾਸਤੇ ਉਦਾਹਰਣ ਬਣਨਾ ਪੈਂਦਾ ਆ। ਲੋਕ ਲਫਜ਼ਾਂ ਨਾਲ ਨਹੀਂ ਬਦਲਦੇ, ਲੋਕ ਕੰਮਾਂ ਨਾਲ ਬਦਲਦੇ ਆ। ਤੁਸੀਂ ਸ਼ੁਰੂ ਕਰੋ, ਸਾਥ ਉਡੀਕਦੇ ਰਹੋਗੇ ਤਾਂ ਕਿਸੇ ਨੇ ਕੁਛ ਨਹੀਂ ਜੇ ਕਰਨਾ, ਮੰਤਰੀਆਂ ਕੁਛ ਨਹੀਂ ਕਰਨਾ, ਸਰਕਾਰਾਂ ਕੁਛ ਨਹੀਂ ਕਰਨਾ, ਪ੍ਰਚਾਰਕ ਥੋੜ੍ਹੇ ਜਿਹੇ ਆਪਣੇ ਬਿਜ਼ੀ, ਉਹ ਆਪਣੀ ਆਪਣੀ ਸੰਸਥਾ ਦਾ ਝੰਡਾ ਚੁੱਕ ਕੇ ਬੈਠੇ ਨੇ। ਜਿਹੜੇ ਵੀਰ ਲੱਗੇ ਨੇ ਪ੍ਰਚਾਰਕ ਜਾਂ ਗੁਰਮੁਖ ਪਿਆਰੇ ਜਿਹੜੇ ਸੇਵਾ 'ਚ ਲੱਗੇ ਨੇ, ਭਲੇ ਦੇ ਕੰਮ ਕਰਨ ਵਾਸਤੇ ਲੱਗੇ ਨੇ, ਉਹ ਲੱਗੇ ਨੇ। ਬਾਕੀ ਜਿਨ੍ਹਾਂ ਨੇ ਆਪਸ 'ਚ ਲੜਨਾ, ਉਹ ਲੜੀ ਜਾ ਰਹੇ ਨੇ। ਔਰ ਉਹਨਾਂ ਨੂੰ ਲੜਨ ਦਿਓ, ਕੋਈ ਬੰਦੇ ਇਸ ਕੰਮ ਵਾਸਤੇ ਵੀ ਚਾਹੀਦੇ ਨੇ, ਇਹਨਾਂ ਨੇ ਫੇਸਬੁੱਕ 'ਤੇ ਉਹ ਪੋਸਟਾਂ ਕਿੱਥੋਂ ਸ਼ੇਅਰ ਹੋਣਗੀਆਂ। ਖੈਰ, ਆਪਸੀ ਕਲੇਸ਼ਾਂ ਤੋਂ ਪਰੇ ਰਹਿ ਕੇ ਹੁਣ ਇਸ ਦੀ ਜਿਹੜੀਆਂ ਚੀਜ਼ਾਂ ਨੇ, ਇਹਦੇ ਵਿੱਚ ਮੇਨ ਜਿਹੜਾ ਮੈਨੂੰ ਤਾਂ ਲੱਗਿਆ ਇਹ ਚੀਜ਼ਾਂ ਨੇ। ਹੱਕ ਹੋਰ ਪੰਜਾਬ ਦਾ ਜਿਹੜਾ ਮਾਹੌਲ ਬਦਲਣ ਵਾਸਤੇ, ਬੱਚਿਆਂ ਨੂੰ ਵਿਅਸਤ ਰੱਖਣਾ, ਬਿਜ਼ੀ ਰੱਖਣਾ, ਉਹਨਾਂ ਦਾ ਮਨ ਲੱਗੇ ਰਹਿਣ ਸਿੱਖਣ ਵਾਸਤੇ, ਔਰ ਉਹ ਕ੍ਰੀਏਟਿਵ ਚੀਜ਼ਾਂ ਸਿੱਖਦੇ ਰਹਿਣ। ਪੰਜਾਬ 'ਚ ਬੜੇ ਖਿਡਾਰੀ ਆ ਗਾਉਣ ਜਿਹੜੇ, ਜਾਂ ਜਿਹੜੇ ਚੰਗੇ ਖੇਡ ਸਕਦੇ ਆ, ਚੰਗਾ ਗਾ ਸਕਦੇ ਨੇ, ਉਹਨਾਂ ਦੀ ਸਪੋਰਟ ਕਰੋ। ਉਹਨਾਂ ਨੂੰ ਕਹੋ ਵੀ ਤੂੰ ਸਾਡੇ ਵਾਲੇ ਪਾਸੇ ਲੈ ਕੇ ਆਓ। ਚੰਗੇ ਚੰਗੇ ਕਵੀ ਸੀ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਨਾਲ ਲਿਆਏ। ਚੰਗੇ ਚੰਗੇ ਗਾਉਣ ਵਾਲੇ ਸੀ ਜਿਨ੍ਹਾਂ ਨੂੰ ਮਹਾਰਾਜ ਨੇ ਵਾਰਾਂ ਗਾਉਣ ਵਾਸਤੇ ਲਾ ਦਿੱਤਾ, ਢਾਡੀਆਂ ਦੀਆਂ ਵਾਰਾਂ ਗਾਉਣ ਵਾਸਤੇ ਲਾ ਦਿੱਤਾ। ਭਾਵ ਕਦਰ ਕਰੋ। ਇੱਕ ਮੈਂ ਪਰਸਨਲੀ ਇੱਕ ਬੰਦੇ ਨੂੰ ਜਾਣਦਾ, ਪਰਸਨਲੀ ਮੈਂ ਗੱਲ ਕਹਿ ਕੇ ਹੁਣ ਇੱਥੇ ਵੀਡੀਓ ਰੋਕਣ ਲੱਗਾ। ਉਹ ਬੰਦਾ ਗੁਰਸਿੱਖ ਬੰਦਾ, ਸਿੱਖੀ ਨਾਲ ਜੁੜਿਆ ਹੋਇਆ, ਬਾਣੀ ਨਾਲ ਜੁੜਿਆ ਹੋਇਆ ਬੰਦਾ। ਪਰਸਨਲੀ ਮੈਂ ਉਹਨਾਂ ਨੂੰ ਮਿਲਿਆ। ਉਹਨਾਂ ਜੀ ਕਿਸੇ ਸ਼ਹਿਰ 'ਚ, ਮੈਂ ਸ਼ਹਿਰ ਦਾ ਨਾਮ ਲੈ ਤਾ, ਉੱਥੋਂ ਦੇ ਲੋਕਾਂ ਨੂੰ ਪਤਾ ਉਸ ਗੱਲ ਦਾ ਚੰਗੀ ਤਰ੍ਹਾਂ, ਮੈਂ ਸ਼ਹਿਰ ਦਾ ਨਾਮ ਨਹੀਂ ਲੈਣਾ ਸਿਰਫ। ਉਹਨਾਂ ਦੀ ਲੈਬ ਦੇ ਅੰਦਰ ਬ੍ਰੇਨ ਪਏ ਹੋਏ ਨੇ, ਹਿਊਮਨ ਬ੍ਰੇਨਸ, ਬੰਦੇ ਦੇ ਦਿਮਾਗ ਪਏ ਨੇ। ਉਹ ਗੁਰਸਿੱਖ ਸਾਇੰਟਿਸਟ ਹੈ, ਡਾਕਟਰ ਨੇ, ਉਹ ਸਾਇੰਟਿਸਟ ਨੇ। ਉਹਨਾਂ ਦਾ ਕੰਮ ਹੈ ਖੋਜਾਂ ਕਰਨਾ। ਵਰਲਡ ਦੇ ਟੂਰ ਕੱਢਦੇ ਨੇ ਔਰ ਵਰਲਡ ਦੇ ਲੋਕ ਉਹਨਾਂ ਨੂੰ ਇਨਵਾਈਟ ਕਰਦੇ ਨੇ, ਉੱਥੇ ਜਾ ਕੇ ਉਹ ਸਪੀਚ ਦੇ ਕੇ ਆਉਂਦੇ ਨੇ ਕਿ ਬ੍ਰੇਨ, ਮਨੁੱਖੀ ਬ੍ਰੇਨ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਕਿੱਦਾਂ ਚੀਜ਼ਾਂ ਆ, ਉਹਦੇ 'ਤੇ ਖੋਜ ਕਰਦੇ ਰਹਿੰਦੇ ਨੇ। ਆਪਾਂ ਤਾਂ ਇੰਨਾ ਪਤਾ ਨਹੀਂ, ਉਹ ਕਰਦੇ ਰਹਿੰਦੇ ਨੇ। ਉਹਨਾਂ ਦੱਸਿਆ ਜੀ ਉਹਨਾਂ ਦੀ ਲੈਬ ਵਿੱਚ ਬੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਉੱਥੇ ਸਰਚ ਕਰਦੇ ਰਹਿੰਦੇ ਨੇ। ਫਿਰ ਉਹ ਲੋਕਾਂ ਨੂੰ ਦੂਸਰੇ ਦੇਸ਼ਾਂ ਦੇ ਲੋਕ ਉਹਨਾਂ ਨੂੰ ਬੁਲਾਉਂਦੇ ਨੇ, ਉਹਨਾਂ ਕੋਲੋਂ ਸਿੱਖਦੇ ਨੇ। ਇੱਦਾਂ ਦੇ ਲੋਕਾਂ ਨੂੰ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਲਿਆਉਣਾ ਚਾਹੀਦਾ ਆ, ਇੱਦਾਂ ਦੇ ਲੋਕਾਂ ਨੂੰ, ਨਾ ਕਿ ਉਹਨਾਂ ਲੋਕਾਂ ਨੂੰ ਜਿਹੜੇ ਸ਼ਰਾਬਾਂ ਵੇਚ ਕੇ ਜਾਂ ਸ਼ਰਾਬਾਂ ਪਿਆ ਕੇ ਆਉਂਦੇ ਨੇ, ਇਹੋ ਜਿਹੇ ਲੋਕਾਂ ਨੂੰ ਆਪਣੇ ਨਾਲ। ਪਰ ਹੋਇਆ ਕਿ ਉਹਨਾਂ ਨੂੰ ਕਿਸੇ ਨੇ ਬਾਂਹ ਨਹੀਂ ਫੜਾਈ। ਉਹ ਕਹਿੰਦੇ ਮੈਂ ਸਿੱਖਾਂ ਵਾਸਤੇ ਕੁਛ ਕਰਨਾ ਚਾਹੁੰਦਾ, ਕੋਈ ਮੇਰੀ ਸਪੋਰਟ ਕਰੋ, ਮੈਂ ਕਰਨਾ ਚਾਹੁੰਦਾ। ਉਹਨਾਂ ਕੁਛ ਨਹੀਂ ਕੀਤਾ, ਸਾਥ ਕਿਸੇ ਨਹੀਂ ਦਿੱਤਾ। ਮੁੜ ਕੇ ਉਹ ਪਤਾ ਕਿਹਨਾਂ ਨਾਲ ਬਹਿੰਦੇ ਆ, ਹੁਣ ਉਹਨਾਂ ਨਾਲ ਬਹਿੰਦੇ ਆ ਜਿਹੜੇ ਸਾਡੇ
ਜਿੰਨੇ ਵੀ ਘੱਟ ਗਿਣਤੀ ਲੋਕ ਨੇ ਉਹਨਾਂ ਦੇ ਅਗੇਂਸਟ ਨੇ। ਤਾਂ ਅਸੀਂ ਆਪਣੀਆਂ ਗਲਤੀਆਂ ਤੋਂ ਸਿੱਖਣਾ ਹੈ, ਅੱਗੇ ਵਧਣਾ ਹੈ। ਠੀਕ ਹੈ ਜੀ, ਪੰਜਾਬ ਦੇ ਹਾਲਾਤ ਕਿਵੇਂ ਬਦਲ ਸਕਦੇ ਹਾਂ ਉਹਦੇ ਵਾਸਤੇ ਪਹਿਲਾਂ ਆਪਣੇ ਆਪ ਨੂੰ ਸਟੈਬਲਿਸ਼ ਕਰੋ, ਚੰਗਾ ਪੈਸਾ ਕਮਾਓ, ਲਾਲਚ ਤੋਂ ਉੱਪਰ ਉੱਠ ਕੇ ਆਪਣੇ ਵਾਸਤੇ ਕਮਾਉਣਾ ਨਾਲ ਦੂਸਰਿਆਂ ਵਾਸਤੇ ਕਮਾਉਣਾ, ਚੰਗੀ ਨੌਲੇਜ, ਚੰਗੇ ਕੰਮ ਸਿੱਖੋ, ਵੱਧ ਤੋਂ ਵੱਧ ਜਿਹੜੀਆਂ ਮਰਸਰੀਜ਼ ਬੈਂਸ ਚਲਾਉਂਦੇ ਹੋ ਕਦੇ ਉਹਦਾ ਇੰਜਨ ਚੁੱਕ ਕੇ ਵੇਖ ਲਿਆ ਕਰੋ, ਵਿੱਚ ਬਣੀ ਕਿੱਦਾਂ, ਬਣਾਈ ਕਿੰਨੇ, ਚਲਾਈ ਕਿੱਦਾਂ, ਉਹ ਕਿੱਥੋਂ ਸ਼ੁਰੂ ਹੋਈ, ਉਹ ਕਿੱਦਾਂ ਬਣੀ। ਅਸੀਂ ਵੀ ਕੁਛ ਬਣਾਈਏ ਇੱਦਾਂ ਦੀਆਂ ਚੀਜ਼ਾਂ, ਸਾਂ ਅਸੀਂ ਵੀ ਕੁਛ ਕਰੀਏ। ਤਾਂ ਉਹ ਚੀਜ਼ਾਂ ਜਿਹਨਾਂ ਨੇ ਵੇਚ ਰਹੇ, ਉਹ ਜਿਹੜੇ ਬਣਾਉਣ ਵਾਲੇ ਉਹ ਇੰਨਾ ਹੰਕਾਰ ਨਹੀਂ ਕਰਦੇ। ਜਿਹਨਾਂ ਨੇ ਰੋਇਲ ਇਨਫੀਲਡ ਬਣਾਇਆ, ਸਾਡੇ ਮੁੰਡਿਆਂ ਨੇ ਪਾ ਪਟਾਕੇ, ਕਦੇ ਵੇਖੇ ਨੇ ਉਹਦਾ ਇੰਜਨ ਖੋਲ ਖੋਲ ਉਹ ਚੱਲਦਾ ਕਿੱਦਾਂ ਆ। ਫਿਰ ਉਹੀ ਪਟਾਕੇ ਪਾ ਪਾ ਕੇ ਜਦੋਂ ਤੇਲ ਮੁੱਕ ਜਾਂਦਾ, ਪੈਸੇ ਬੋਝ ਮੁੱਕ ਜਾਂਦੇ, ਫਿਰ ਕਹਿੰਦੇ ਨੌਕਰੀ ਨੌਕਰੀ ਲੱਭਦੀ ਨਹੀਂ, ਫਿਰ ਪੁਲਿਸ ਵਾਲੇ ਸੋਟਾ ਫੇਰ ਦੇ, ਤੂੰ ਦੇ ਧਰਨਾ ਆ ਸਹੀ ਰੋਡ ਦੇ ਉੱਤੇ। ਤਾਂ ਉਹ ਨਾ ਉਹਦੇ ਚੱਕ ਕੇ ਨਾ ਟੈਂਕੀ ਲਾ ਕੇ ਉਹਦਾ ਇੰਜਨ ਖੋਲ ਖੋਲ ਕੇ ਵੇਖਿਆ ਕਰੋ ਵੀ ਅਸੀਂ ਵੀ ਇੱਦਾਂ ਦੀ ਕੁਛ ਚੀਜ਼ ਬਣਾ ਸਕਦੇ ਹਾਂ ਨਵੀਂ, ਹੈ ਨਾ ਜੀ। ਇਹ ਚੀਜ਼ਾਂ ਕਰਨ ਵਾਲੀਆਂ। ਓਕੇ ਜੀ, ਫਿਰ ਹੋਰ ਪੁਆਇੰਟ ਹੋਣਗੇ ਫਿਰ ਸਾਂਝੇ ਕਰਾਂਗੇ। ਚੱਲਦੇ ਹਾਂ ਆਪਾਂ ਡਾਕਟਰ ਕੋਲ, ਭਾਅ ਜੀ ਨੂੰ ਲੈ ਕੇ ਜਾਣਾ ਕਿਸੇ ਵੀਰ ਜੀ ਨੂੰ, ਅਤੇ ਫਿਰ ਮਿਲਦੇ ਹਾਂ ਜੀ। ਓਕੇ, ਅਗਲੀ ਜਿਹੜੀ ਵੀਡੀਓਜ਼ ਨੇ ਉਹਦੇ ਵਿੱਚ ਆਪਾਂ ਅੰਗਰੇਜ਼ੀ ਵਾਲੇ ਜਿਹੜੇ ਵੀਰ ਭੈਣਾਂ ਨੇ ਉਹਨਾਂ ਨਾਲ ਗੱਲ ਕਰਾਂਗੇ। ਠੀਕ ਹੈ ਜੀ, ਵੀਰ ਹਰਜੀਤ ਸਿੰਘ ਯੂਟਿਊਬ ਦੇ ਉੱਤੇ ਚੈਨਲ ਆ, ਲਾਈਕ ਕਰਿਓ, ਉਹਦੇ ਉੱਤੇ ਵੀਡੀਓਜ਼ ਹੋਰ ਪਈਆਂ ਇੱਦਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।